जा रहा पता ही नहीं, बेसुर्त हुआ पर जो रूप है वो रूप दिख नहीं रहा। जिस वेले आईना दिखाता है तो मन में सोजी पैंदी है, और जिस वेले मन में सोजी पैंदी सिख साध दे वचन नु संभाल करके उस आईने की सहायता ले मन अपने स्वरूप नु सवारता है। ये है संत और सिख की बीच का रिश्ता। संत वो है ਜਿਹੜਾ ਆਪਣੀ ਸੁਰਤ ਨੂੰ, ਆਪਣੀ ਵਿਚਾਰ ਨੂੰ ਉਸ ਪਰਮਾਤਮਾ ਨਾਲ ਜੋੜਦਾ ਹੈ। ਸੰਤ ਦਾ ਜਨਮ ਨਾ ਕਿਸੇ ਸਰੀਰ ਕਰਕੇ ਹੁੰਦਾ ਹੈ, ਸੰਤ ਦਾ ਜਨਮ ਸ਼ਬਦ ਕਰਕੇ ਹੁੰਦਾ ਹੈ, ਉਸ ਜੋਤ ਵਿੱਚੋਂ ਪ੍ਰਗਟ ਹੋਈ। ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਕਿ ਹਾਂ ਜਿਵੇਂ ਦੋ ਸਰੀਰ ਵਿੱਚੋਂ ਇੱਕ ਸਰੀਰ ਪੈਦਾ ਹੁੰਦਾ ਹੈ, ਇਸੇ ਤਰ੍ਹਾਂ ਜਿਸ ਵੇਲੇ ਸੂਰਤ ਔਰ ਸ਼ਬਦ ਦਾ ਮੇਲ ਹੁੰਦਾ ਹੈ, ਉੱਥੇ ਫਿਰ ਸੰਤ ਦਾ ਜਨਮ ਹੁੰਦਾ ਹੈ। ਸੰਤ ਉਸ ਨੂੰ ਕਿਹਾ ਜਾਂਦਾ, ਕੋਈ ਉਪਾਧੀ ਨਹੀਂ ਹੈ। ਜਿਸ ਵੇਲੇ ਮਨੁੱਖ ਦੀ ਸੁਰਤ, ਉਹਦਾ ਜੀਵਨ ਸ਼ਬਦ ਦੇ ਨਾਲ, ਪਰਮ ਆਤਮਾ ਦੀ ਜੋਤ ਦੇ ਨਾਲ ਜੁੜਦਾ ਹੈ ਤੇ ਉਹ ਸੰਤ ਰੂਪ ਬਣਦਾ ਹੈ, ਉਹ ਭਗਤ ਜਨ ਬਣਦੇ ਨੇ। बड़े भाग साध संग पायो, बड़े भाग साध संग पायो, बड़े भाग साध संग पायो, बड़े भाग साध संग। कोट जन्म भ्रम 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 आयो, कोट जन्म भ्रम। बड़ भाग साध संग पायो, बड़ भाग साध संग आयो, बड़ भाग साध संग पायो, बड़ भाग। ਨਿਰਵੈਰਤਾ ਕੇ ਗੁਣ, ਨਿਰਭਉਤਾ ਦੇ ਗੁਣ ਤਾਂ ਹੀ ਪ੍ਰਗਟ ਹੋਣਗੇ ਜਿਸ ਵੇਲੇ ਸਾਡੀ ਸੋਚ, ਸਾਡੀ ਕਰਨੀ ਉੱਚੀ ਹੋਏਗੀ। ਸੋਚ ਕਰਕੇ ਕਰਨੀ ਉੱਚੀ ਹੁੰਦੀ ਹੈ। ਸਾਡੇ ਛੋਟੇ ਛੋਟੀਆਂ ਗੱਲਾਂ, ਘਰ ਵਿੱਚ ਲੜਾਈਆਂ ਝਗੜੇ ਕਿਉਂ ਹੁੰਦੇ ਨੇ? ਸਾਡੇ ਜੀਵਨ ਵਿੱਚ ਬਦਲਾਵ ਕਿਉਂ ਨਹੀਂ ਆਉਂਦਾ? ਇੰਨਾ ਪਾਠ ਪੂਜਾ ਕਰਕੇ ਵੀ, ਇੰਨੇ ਪੂਜਾ ਸਥਾਨਾਂ 'ਤੇ ਜਾ ਕੇ ਹਵਨ ਵੀ ਕਰਦੇ ਹਾਂ, ਤੀਰਥਾਂ 'ਤੇ ਵੀ ਜਾਂਦੇ ਹਾਂ, ਤਾਂ ਵੀ ਅਸੀਂ ਨਹੀਂ ਸਮਝ ਪਾ ਰਹੇ ਹਾਂ ਸਾਡਾ ਅੰਦਰੋਂ ਮੈਲ ਕਿਉਂ ਨਹੀਂ ਖਤਮ ਹੋ ਰਹੀ? ਕਿਉਂ ਲੜਾਈ ਝਗੜੇ 'ਚ ਉਹੀ ਉਹ ਵੈਰਾਂ ਵਿੱਚ ਕਿਉਂ ਪਏ ਹੋਏ ਹਾਂ? ਰੀਜ਼ਨ ਇਹ ਹੈ ਕਿਉਂਕਿ ਅਸੀਂ ਆਪਣੇ ਮਨ ਨੂੰ ਨਹੀਂ ਕਦੇ ਦੇਖਿਆ, ਕਦੇ ਆਪਣੇ ਮਨ ਨੂੰ ਸਵਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਦੂਜਿਆਂ ਦੇ ਮਨ ਦੀ ਗੱਲ ਕਰਦੇ ਹਾਂ, ਦੂਸਰੇ ਦੇ ਜੀਵਨ ਦੀ ਗੱਲ ਕਰਦੇ ਹਾਂ, ਆਪਣੇ ਜੀਵਨ ਦੀ ਗੱਲ ਨਹੀਂ ਕਰਦੇ ਹਾਂ। ਔਰ ਇਹ ਸੰਤ ਮਹਾਂਪੁਰਸ਼ ਸਾਨੂੰ ਸਮਝਾਉਂਦੇ ਨੇ, ਜਿਵੇਂ ਕਿਉਂਕਿ ਉਹ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਨੂੰ ਸਵਾਰਿਆ। ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਵਾਰਿਆ ਉਹ ਸੱਚਮੁੱਚ ਦੂਜਿਆਂ ਨੂੰ ਵੀ ਜੋੜਦੇ ਨੇ ਔਰ ਇਹੀ ਗੱਲ ਸਮਝਾਉਂਦੇ ਨੇ ਕਿ ਤੁਸੀਂ ਆਪਣੇ ਜੀਵਨ ਨੂੰ ਸਵਾਰੋ। ਆਪਣੇ ਆਪ ਨੂੰ ਠੀਕ ਹੀ ਸਮਝੀ ਜਾ ਰਹੇ ਸੀ। ਸੰਤਾਂ ਨਾਲ ਰਹਿ ਕੇ ਇਹ ਸਮਝ ਆਇਆ ਕਿ ਨਹੀਂ, ਅੰਦਰ ਦੀ ਮੈਲ ਦਿਖਾਈ, ਦੇਖੋ ਅੰਦਰ ਕਿੰਨੇ ਮੈਲੇ ਹੋ। ਸਭ ਤੋਂ ਪਹਿਲਾਂ ਆਪਣੀ ਮਨ ਦੀ ਪਛਾਣ ਕਰਾਈ। ਇਹ ਆਪਣੇ ਆਪ ਨੂੰ ਬਹੁਤ ਅੱਛਾ ਸਮਝਦੇ ਸੀ, ਸਾਰਿਆਂ 'ਚ ਨੁਕਸ ਕੱਢਣੇ, ਇਹਦੇ 'ਚ ਇਹ ਹੈ, ਇਹਦੇ 'ਚ ਇਹ ਪ੍ਰੋਬਲਮ ਹੈ, ਇਹਦੇ 'ਚ ਇਹ ਪ੍ਰੋਬਲਮ ਹੈ। ਕਦੀ ਆਪਣੇ ਮਨ ਵੱਲ ਨਹੀਂ ਧਿਆਨ ਕੀਤਾ ਸੀ। ਸਭ ਤੋਂ ਵੱਡਾ ਚੇਂਜ ਜਿਹੜਾ ਮੈਂ ਆਪਣੀ ਲਾਈਫ ਦੇ ਵਿੱਚ ਮਹਿਸੂਸ ਕੀਤਾ, ਸਭ ਤੋਂ ਵੱਡਾ ਆਪਣੇ ਅੰਦਰ, ਜਿਵੇਂ ਕਹਿੰਦੇ ਨਾ, ਉਹਨਾਂ ਨੇ ਕਿਹਾ ਕਿ ਬਾਹਰ ਨਜ਼ਰੀਆ ਚੇਂਜ ਕਰਕੇ ਆਪਣੇ ਅੰਦਰ ਵੱਲ ਜਾਓ, ਦੇਖੋ ਤੁਸੀਂ ਕੀ ਹੋ। ਮਨ ਤੇ ਪਹਿਰਾ ਦੇਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਇੱਕ ਚੀਜ਼ ਜਿਹੜੀ ਮੈਂ ਉਹਨਾਂ ਦੀ ਬਖਸ਼ਿਸ਼ ਨਾਲ ਮੈਂ ਸਿੱਖਿਆ ਜੀ। ਮਨ ਤੇ ਦੇਖੋ, ਵਾਚ ਕਰੋ, ਮਨ ਵੱਲ ਕਦੀ ਨਹੀਂ ਧਿਆਨ। ਜੀ ਮਨ ਕੀ ਚੀਜ਼ ਹੈ ਪਤਾ ਹੀ ਨਹੀਂ, ਸਿਰਫ ਇੰਨਾ ਪਤਾ ਸੀ ਹਾਂ ਅੱਜ ਮਨ ਕਰ ਰਿਹਾ ਇਹ ਖਾਣਾ, ਅੱਜ ਮਨ ਕਰ ਰਿਹਾ यहाँ जाना है। ਮਨ ਦੀ ਡੈਫੀਨੇਸ਼ਨ ਇਸ ਚੀਜ਼ ਨਾਲ ਸੀ, ਲੇਕਿਨ ਆਤਮਕ ਮਾਰਗ ਤੇ ਮਨ ਦਾ ਕੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਰੋਲ ਹੈ, ਇਹ ਉਹਨਾਂ ਦੀ ਸੰਗਤ 'ਚ ਰਹਿ ਕੇ ਮੈਂ ਸਿੱਖਿਆ ਜੀ। ਆਪਣੇ ਔਗੁਣ ਇੱਕ ਇੱਕ ਕਰਕੇ ਚੇਤੇ ਆਏ ਜਾ ਰਹੇ ਨੇ, ਪਤਾ ਲੱਗ ਰਿਹਾ ਨਹੀਂ ਮੇਰੇ 'ਚ ਇਹ ਔਗੁਣ ਹੈ, ਇਹ ਔਗੁਣ ਹੈ। ਜਦੋਂ ਆਪਣੇ ਅੰਦਰ ਔਗੁਣ ਨਜ਼ਰ ਆਉਣ ਲੱਗੇ, ਨੈਕਸਟ ਸਟੈਪ ਹੁਣ ਮੈਂ ਇਹਨਾਂ ਨੂੰ ਦੂਰ ਕਰਨਾ, ਮੈਂ ਆਪਣੇ ਗੁਰੂ ਦਾ ਪਿਆਰਾ ਬਣਨਾ, ਬਸ। ਉਹ ਮੇਰਾ ਟਰਨਿੰਗ ਪੁਆਇੰਟ ਸੀ ਲਾਈਫ ਦਾ। ਮੈਂ ਸਾਰੇ ਹੀ ਸ਼ੌਕ ਫਰਮਾਉਂਦਾ ਸੀ ਪਹਿਲੇ, ਕਿਉਂਕਿ ਮੈਂ ਐਗਰੀਕਲਚਰ ਦਾ ਕੰਮ ਦੇਖਦਾ ਸੀਗਾ। ਡਰਿੰਕ ਲੈਣਾ, ਨੌਨ ਵੈਜ ਇਸਤੇਮਾਲ ਕਰਨਾ,
ਮੇਰੇ ਫਾਦਰ ਨੇ ਸਾਡੇ ਮਹਾਂਪੁਰਸ਼ਾਂ ਨੂੰ ਸ਼ਿਕਾਇਤ ਕੀਤੀ ਸੀ ਕਿ ਮਹਾਰਾਜ ਘਰ 'ਚ ਪ੍ਰਕਾਸ਼ ਹੈ ਗੁਰੂ ਸਾਹਿਬ ਦਾ ਔਰ ਇਹ ਤਾਂ ਗਲਤ ਰਾਸਤੇ ਪੈ ਗਿਆ। ਤਾਂ ਆਪ ਜੀ ਨੇ ਮੈਨੂੰ ਭਾਈ ਜੋਤ ਸੱਚਿਆਰ ਦੀ ਕਥਾ ਸੁਣਾਈ। ਭਾਈ ਜੋਤ ਜੀ ਦੀ ਸ਼ਿਕਾਇਤ ਪਹੁੰਚੀ ਗੁਰੂ ਸਾਹਿਬ ਕੋਲੋਂ ਕਿ ਜੀ ਇਹ ਲੰਗਰ ਨਹੀਂ ਛਕਦੇ, ਇਹ ਲੰਗਰ ਨਹੀਂ ਛਕਦੇ, ਇਹ ਉਹ ਪੱਤਲ ਚੜਦੇ ਨੇ ਜਿਹੜੀ ਸੰਗਤ ਸੁੱਟਦੀ ਹੈ ਲੰਗਰ ਛਕ ਕੇ। ਗੁਰੂ ਸਾਹਿਬ ਨੇ ਭਾਈ ਜੋਤ ਜੀ ਨੂੰ ਬੁਲਾਇਆ और पूछा भाई तू लंगर नहीं छकता? कहने लगे जी मैं इतना, मेरे हाल कर्म अच्छे नहीं है, मैं इतना बड़ा नहीं होया कि मैं पवित्र लंगर छका, मैं संगतां दा झूठा ही छकता जी, वो मेरे वास्ते प्रसाद है, शीत प्रसाद है। गुरु साहब जी ने एक सवाल पाया है भाई जोत ते कि मैं कित्थे वसदा? तो भाई जोत जी ने कहा तुसी मेरे हिरदे च इत्थे वसदे हो, तो फिर तू सानू झूठा खवाना है? जब मैं तेरे अंदर हाँ तो जो तू छकदा मैं छकदा, तो मैं तेरा झूठा खाऊंगा। मेरा एक टर्निंग पॉइंट सी, मैं सोचा कि ओहो अगर मेरा भी तो गुरु मेरे अंदर है तो मैं गुरु नूं गलत खवाना। उस दिन तो बाद मैं ये चीज़ां छड़ दी और संतां ने भी बड़ी कृपा करके मैनूं बाणी पढ़नी सिखाई। उस तो पहले मैं गुरमुखी भी नहीं पढ़ता सीगा, मेरे घर प्रकाश सीगा। मैं अपनी दादी नूं शाम नूं रहरास साहब दा पाठ सुन करांदा सीगा कि गुरु सूरमा सन, एक चवानी लंदा सी उन्हां कोल रहरास साहब दे पाठ सुनाउंदी। फिर दास ने गुरमुखी भी सीखी, गुरु साहब दे चरणे भी लगया। जिसले अपने जीवन ਨੂੰ ਅਸੀਂ ਸਵਾਰਾਂਗੇ ਤੇ ਨੈਚੁਰਲ ਹੈ, ਜਿਵੇਂ ਸੂਰਜ ਦਾ ਪ੍ਰਕਾਸ਼ ਹੈ ਉਹ ਸਾਰਿਆਂ ਦਾ ਪ੍ਰਕਾਸ਼ ਦਿੰਦਾ ਹੈ, ਇਸੇ ਤਰ੍ਹਾਂ जब आप जी के अंदर एक गुण प्रगट हो जाएगा, इस तरह की वाइब्रेशन पैदा हो जाएगी तो आप जी सब जो भी आप जी के नाल जुड़ेगा वो भी प्रकाशवान हो जाएगा। साडे महापुरुष संत रहन बाबा रघुवीर शाह सिंह जी महाराज डायरैक्ट किसी ਨੂੰ कुछ नहीं कहते सन। ਉਹ ਮਹਾਂਪੁਰਸ਼ਾਂ ਦੀ ਕਥਾ ਸੁਣਾ ਕੇ, ਗੁਰੂਆਂ ਦੀ ਕਥਾ ਸੁਣਾ ਕੇ, ਕੋਈ ਪ੍ਰਮਾਣ ਦੇ ਕੇ ਇਸ ਤਰ੍ਹਾਂ ਬੰਦੇ ਨੂੰ ਮੋੜਦੇ ਸਨ। ਉਹ ਆਪ ਜੀ ਇਹ ਨਹੀਂ ਕਹਿੰਦੇ ਸਨ ਤੂੰ ਇਹ ਛੱਡ ਦੇ, ਕਹਿੰਦੇ ਸਨ ਇਹ ਖਾਣਾ ਗਲਤ ਹੈ, ਇਹਦੇ ਖਾਣ ਨਾਲ ਬੁੱਧੀ ਭ੍ਰਸ਼ਟ ਹੁੰਦੀ ਹੈ, ਇਹਦੇ ਪੀਣ ਨਾਲ ਬੁੱਧੀ ਭ੍ਰਸ਼ਟ ਹੁੰਦੀ ਹੈ। ਹੁਣ ਤੂੰ ਆਪਣੇ ਮਨ ਕੋਲੋਂ ਪੁੱਛ, ਆਪਣੀ ਬੁੱਧੀ ਭ੍ਰਸ਼ਟ ਕਰਨੀ ਹੈ ਤੇ ਛੱਡ, ਇਸਤੇਮਾਲ ਕਰ। ਜੇ ਤੇਰਾ ਮਨ ਕਹਿੰਦਾ ਨਹੀਂ ਇਹ ਗਲਤ ਚੀਜ਼ ਹੈ ਤਾਂ ਛੱਡ ਦੇ। ਮੈਂ ਕੁਝ ਨਹੀਂ ਬੋਲਾਂਗਾ ਇਹਦੇ ਬਾਰੇ ਚ, ਤੂੰ ਆਪਣੇ ਮਨ ਕੋਲੋਂ ਪੁੱਛ, ਆਪਣੀ ਆਤਮਾ ਕੋਲੋਂ ਪੁੱਛ, ਉਹ ਤੈਨੂੰ ਦੱਸਣਗੇ। ਬਾਣੀ ਪੜ੍ਹ, ਫਿਰ ਤੈਨੂੰ ਆਪਣੇ ਆਪ ਹੀ ਪ੍ਰਕਾਸ਼ ਹੋਏਗਾ ਤੇਰੇ ਅੰਦਰ, ਤੂੰ ਗਲਤ ਚੀਜ਼ਾਂ ਤੋਂ ਬਚੇਗਾ, ਸਿੱਧਾ ਚੱਲੇਗਾ। ਬਾਣੀ ਸਾਨੂੰ ਸਿੱਧੇ ਰਸਤੇ ਲਾਉਂਦੀ ਹੈ। ਗੁਰੂ ਦਾ ਹੁਕਮ ਸੁਣ ਤੇਰੀ, ਹੁਕਮ ਤੇ ਅਮਲ ਕਰ। ਗੁਰੂ ਸਾਹਿਬ ਕੀ ਫਰਮਾ ਰਹੇ ਹਨ ਉਹ ਸੁਣ, ਫਿਰ ਤੇਰੀ ਜ਼ਿੰਦਗੀ ਬਦਲ ਜਾਏਗੀ। ਉਹ ਇਸ ਤਰ੍ਹਾਂ ਬਦਲਦੇ ਸਨ। नीच अनाथ अजान मैं निर्गुण गुणहीन, नानक को कृपा पई दास अपना कीना। ਮੇਨ ਗੱਲ ਹੈ ਆਪਣੇ ਮਨ ਨੂੰ ਸਵਾਰਨਾ, ਆਪਣੇ ਅਵਗੁਣਾਂ ਨੂੰ ਧੋਣਾ, ਕਿਉਂਕਿ ਸਰੀਰ ਜਿਸ ਵੇਲੇ ਇਸ ਸੰਸਾਰ ਵਿੱਚ ਆਇਆ ਹੈ ਤੇ ਅਵਗੁਣ ਨਾਲ ਭਰਿਆ ਹੀ ਹੈ। ਸਾਡਾ ਕੰਮ ਕੀ ਹੈ? ਅਸੀਂ ਆਪਣੇ ਅਵਗੁਣਾਂ ਨੂੰ ਧੋਣਾ ਹੈ। ਔਰ ਇਹ ਗੱਲ ਕੌਣ ਸਮਝਾਉਂਦੇ ਨੇ? ਇਹ ਸੰਤ ਮਹਾਂਪੁਰਖ ਸਮਝਾਉਂਦੇ ਨੇ, ਕਿਉਂਕਿ ਉਹ ਅਵਗੁਣਾਂ ਨੂੰ ਧੋ ਰਹੇ ਨੇ, ਆਪਣੇ ਚੱਲ ਰਹੇ ਨੇ। ਜਿਹੜਾ ਚੱਲ ਰਿਹਾ ਹੋਏਗਾ ਉਹ ਦੱਸੇਗਾ ਕਿ ਚੱਲਣਾ कैसा है। ਇਹ ਸੰਤ की ਸਭ ਤੋਂ ਵੱਡੀ ਮਹਿਮਾ ਹੈ। ਔਰ ਜੀਵਨ ਦਾ ਬਦਲਾਵ ਦਾਸ ਦਾ ਇਹੋ ਹੈ ਕਿ ਜਿਸ ਵੇਲੇ ਸੰਤ ਨਾਲ ਬਹਿੰਦਾ ਹੈ ਦਾਸ, ਜਿੰਨਾ ਵੀ ਉਹ ਸਮਝਾਉਂਦੇ ਨੇ, ਔਰ ਦਾਸ ਕੋਸ਼ਿਸ਼ ਕਰਦਾ ਕਿ ਆਪਣੇ ਜੀਵਨ ਵਿੱਚ ਢਾਲਣ ਦੀ। ਠੀਕ ਹੈ, ਕਿਧਰੇ ਨਾ ਕਿਧਰੇ ਗਲਤੀਆਂ ਰਹਿ ਵੀ ਜਾਂਦੀਆਂ ਨੇ, ਅਵਗੁਣ ਵੀ ਨੇ ਤੇ ਗੁਣ ਵੀ ਨੇ, ਲੇਕਿਨ ਦਾਸ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ। ਸੰਤਾਂ ਦੀਆਂ ਸ਼ੀਸ਼ਾਂ ਦਾਸ ਮੰਗਦਾ ਹੈ, ਸੰਗਤਾਂ ਦੀ ਚਰਨ ਧੂੜ ਦਾਸ ਮੰਗਦਾ ਹੈ ਕਿ ਹਾਂ ਵੀ ਸਾਨੂੰ ਇਹ ਜੀਵਨ ਵਿੱਚ ਵੱਡਾ ਉੱਚਾ ਸੁੱਚਾ ਜੀਵਨ ਬਣਾਉਣ ਦੀ ਸਾਨੂੰ ਸક્ષਮਤਾ ਪ੍ਰਾਪਤ ਹੋਏ। ਜੁੜਨ ਤੋਂ ਪਹਿਲੇ ਕਾਫੀ ਆਪਣਾ ਗੁੱਸਾ ਮੇਰੇ 'ਚ ਕਾਫੀ ਆਉਂਦਾ ਸੀ ਤੇ ਪਰਿਵਾਰ ਵਿੱਚ ਝਗੜਾ ਫਸਾਦ ਇਸ ਤਰ੍ਹਾਂ ਦੀ ਗੱਲਾਂ ਚੀਜ਼ਾਂ ਚੱਲਦੀਆਂ ਸੀ। ਤੇ ਸਿਮਰਨ ਨਾਲ, ਬਾਬਾ ਜੀ ਦੇ ਸਥਾਨ ਦੇ ਨਾਲ ਜੁੜਨ ਨਾਲ ਉਹ ਸਾਰੀ ਚੀਜ਼ਾਂ ਦਾ ਆਪਣਾ ਹੁਣ ਖਾਤਮਾ ਹੋ ਗਿਆ ਹੈ। ਔਰ
ਇੱਥੇ ਅੰਦਰ ਪਤਾ ਲੱਗਦਾ ਹੈ ਸੰਗਤ ਵਿੱਚ ਆ ਕੇ ਕਿ ਕਿਸ ਤਰ੍ਹਾਂ ਆਪਣੇ ਮਨ ਦਾ ਕਾਲਾ ਸ਼ੀਸ਼ਾ ਸਾਫ਼ ਕੀਤਾ ਜਾ ਸਕਦਾ ਹੈ, ਤੇ ਉਹ ਸਾਰੀ ਚੀਜ਼ਾਂ ਸਾਫ਼ ਹੁੰਦੀਆਂ ਨੇ। ਥੋੜ੍ਹਾ ਜਿਹਾ ਹੋਰ ਗਿਆਨ ਵੱਧਦਾ ਹੈ ਆਦਮੀ ਦਾ, ਔਰ ਉੱਚੀ ਸੋਚ ਬਣਦੀ ਹੈ, ਤੇ ਉਸੇ ਨਾਲ ਆਪਣਾ ਜਿਹੜਾ ਸਾਡਾ ਪਰਿਵਾਰਿਕ ਤਾਲਮੇਲ ਹੈਗਾ ਉਹ ਵੀ ਸਾਡਾ ਕਾਫੀ ਬਿਹਤਰ ਹੁਣ ਚੱਲਦਾ ਪਿਆ ਹੈ, ਔਰ ਹੋਇਆ ਹੈ, ਸੁਧਾਰ ਹੋਇਆ ਉਹਦੇ 'ਚ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਿਮਰਨ ਕਰਨ ਨਾਲ, ਸੇਵਾ ਕਰਨ ਨਾਲ, ਔਰ ਤਾਂ ਹੀ ਸਾਨੂੰ ਆਪਣਾ ਇਹ ਗਿਆਨ ਸਾਰਾ ਪ੍ਰਾਪਤ ਹੋਇਆ। बिन गुर पूरे नाही उधार, बिन गुर पूरे नाही उधार, बिन गुर पूरे नाही उधार। दूसरे के कहने को जाओगे तो फिर आपको कहीं ना कहीं विश्वास की जरूरत पड़ रही है, अविश्वास की जरूरत पड़ रही है। लेकिन जब अपने आप को आप संवारने जा रहे हो तो विश्वास किस पे करना है, अविश्वास किस पे करना है ही नहीं कोई। जीवन वो है, चलता पानी क्या है, चलता पानी यही है, आपका जीवन चलता पानी है। जे अगर आप विश्वास कर रहे हो, किस पे कर रहे हो, अपने की बात नहीं कर रहे, आप दूसरे की बात कर रहे हो। पाप पुण्य विचार शुद्ध गुण अवगुण ये कुछ नहीं होता। जब आप सीधा निर्मल पानी की तरह चल रहे हो, आप निर्मल हो, आप चल रहे हो, बस आपका जीवन चलने वाला होना चाहिए, बस आप चलो। जब चलोगे, यही संत महापुरुष का जीवन है, सचमुच यही जीवन है संत का। और जो संत यही चलते हैं और यही समझा रहे हैं हमारे को। ਮੈਂ ਕਹਿੰਦੀ ਕਿ ਜਿਵੇਂ ਰਤਨ ਇਕੱਠੇ ਹੋਏ ਨੇ ਸਾਰੇ। ਨਾਰਮਲੀ ਅਸੀਂ ਕੀ ਕਰਦੇ ਹਾਂ, ਸਮੁੰਦਰ ਦੇ ਕਿਨਾਰੇ ਗਏ ਜੀ, ਉੱਪਰ ਲਹਿਰਾਂ 'ਚ ਮਜ਼ਾ ਲੈ ਕੇ ਆ ਗਏ, ਕਦੀ ਡੁਬਕੀ ਨਹੀਂ ਲਗਾਈ, ਕਦੀ ਨਹੀਂ ਦੇਖਿਆ। ਹੁਣ ਇਸ ਤਰ੍ਹਾਂ ਕਰਕੇ ਸੰਤਾਂ ਕੋਲ ਬੈਠ ਕੇ ਹੁੰਦਾ ਜੀ, ਇੱਕ ਇੱਕ ਸਾਡੀ ਝੋਲੇ 'ਚ ਰਤਨ ਪਾਉਂਦੇ ਨੇ, ਇੱਕ ਇੱਕ ਮਤਲਬ ਜਿਵੇਂ ਕਹਿੰਦੇ ਆਤਮਿਕ ਗੁਣ ਕਹਿ ਲਓ, ਇੱਕ ਇੱਕ ਗੁਣ ਪਹਿਲੇ ਪਛਾਣ ਕਰਾਣੀ, ਫਿਰ ਹਿਰਦੇ 'ਚ ਉਹ ਆਇਆ ਕਿ ਨਹੀਂ ਮੈਂ ਆਪਣੇ ਗੁਰੂ ਦਾ ਹੋਰ ਪਿਆਰ ਲੈਣਾ, ਇਹਦੇ ਵਾਸਤੇ ਮੈਨੂੰ ਇਹ ਵਾਲਾ ਔਗੁਣ ਛੱਡਣਾ ਔਰ ਇਹ ਵਾਲਾ ਗੁਣ ਅਪਣਾਉਣਾ। ਧੀਰੇ ਧੀਰੇ ਕੀ ਹੁੰਦਾ ਗਿਆ ਜੀ, ਔਗੁਣਾਂ 'ਤੇ ਜ਼ਿਆਦਾ, ਜਿਸ ਤਰ੍ਹਾਂ ਆਪਣੇ ਮਨ ਜ਼ਿਆਦਾ ਉਹ ਟਿਕਿਆ ਕਿ ਨਹੀਂ, ਇਹ ਜਿਸ ਤਰ੍ਹਾਂ ਮੈਂ ਪਹਿਲੇ ਬੜਾ ਆਮ ਝੂਠ ਕਹਿ ਦਿੰਦੀ ਸੀ, ਸੰਤ ਨੇ ਸਮਝਾਇਆ ਕਿ ਨਹੀਂ, ਝੂਠ ਬੋਲ ਮੁਰਦਾਰ ਖਾਏ, ਤੇ ਨਾਲ ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਫਿਰ ਗੁਰੂ ਸਾਹਿਬ ਜੀ ਹਾਮਾ ਨਹੀਂ ਭਰਨਗੇ ਝੂਠ ਬੋलेंगे, ਤੇ ਸਮਝ ਆ ਗਿਆ ਨਹੀਂ ਝੂਠ ਨਹੀਂ ਬੋਲਣਾ। ਕੌਨਸ਼ੀਅਸਲੀ ਮੈਂ ਟਰਾਈ ਕੀਤਾ ਕਿ ਨਹੀਂ ਮੈਂ ਝੂਠ ਨਹੀਂ ਬੋਲਣਾ। ਸਲੋਲੀ ਪਹਿਲੇ ਮਨ 'ਚ ਆਇਆ, ਫਿਰ ਬੋਲਤਾ, ਓਹੋ ਨਹੀਂ ਯਾਰ ਅੱਜ ਫਿਰ ਝੂਠ ਬੋਲਤਾ। ਫਿਰ ਨੈਕਸਟ ਡੇ ਨਹੀਂ ਹੁਣ ਮੈਂ ਇਹ ਨਹੀਂ ਕਰਨਾ। ਮੈਂ ਦੇਖਿਆ ਜੀ ਗ੍ਰੈਜੂਅਲੀ, ਮਤਲਬ ਬਹੁਤ ਟਾਈਮ ਲੱਗਦਾ ਹੈ, ਲੇਕਿਨ ਸਲੋਲੀ ਦੇਖਿਆ ਜੀ ਫਰਕ, ਜ਼ਿੰਦਗੀ 'ਚ ਬਹੁਤ ਫਰਕ ਪਿਆ ਜੀ। ਇੱਕ ਮਤਲਬ ਘਰ ਦੇ ਵਿੱਚ ਵੀ ਆਤਮਿਕ ਜੀਵਨ ਤੇ ਬਹੁਤ ਸੋਹਣਾ ਬਣਦਾ ਹੀ ਹੈ, ਨਾਲ ਜਿਹੜਾ ਤੁਹਾਡਾ ਗ੍ਰਸਥ ਜੀਵਨ ਹੈ बहुत ज़्यादा। टीचर किसको कहा जाता है? असली टीचर वो होता है जो बच्चा नालायक है, उसको उठाना है, टीचर का काम है। संत का भी यही काम है, वो नीचे के बंदे गिरे को उठाता है। असली टीचर वही पहचान में आएगी, जो अध्यापक असली पहचान में वही आएगा, एक्सपीरियंस वाला उसको ही माना जाएगा। जो बिल्कुल नालायक से नालायक बच्चा आया, उसको उसने सवार दिया, उसको खड़ा कर दिया पैरों में। ऐसी संत असली वो है जिसने बिल्कुल ढहता रुलते फिरते कोई बात ना पूछता, उसको जोड़ दिया, बस ये जीवन है संत का। ਔਰ ਇਹ ਵੀ ਉਹਨਾਂ ਦੀ ਬਖਸ਼ਿਸ਼ ਨਾਲ ਹੋਇਆ। ਅਸੀਂ ਕਰੇ ਕਿ ਸਾਨੂੰ ਆਉਣਾ ਚਾਹੀਦਾ, ਨਹੀਂ ਆਂਦਾ। ਜੋ ਔਗੁਣ ਉਹਨਾਂ ਨੇ ਦੇਖਣਾ, ਥਾਪੜਾ ਦੇਣਾ। ਚੱਲ ਮੈਂ ਆਪਣੇ ਆਪ ਨੂੰ ਬੜਾ ਵੀਕ ਫੀਲ ਕਰਦੀ ਸੀ, ਜਦੋਂ ਜਾਵਾਂ ਤੂੰ ਬਹਾਦਰ ਹੈ, ਥਾਪੜਾ ਦੇਣਾ। ਮੈਂ ਕਹਿੰਦਾ ਜੀ ਮੈਂ ਤਾਂ ਕਦੀ ਬਹਾਦਰ ਹੈ ਹੀ ਨਹੀਂ, ਮੈਂ ਹੈ ਨਹੀਂ। ਉਹਨਾਂ ਨੇ ਕਹਿਣਾ ਨਹੀਂ ਤੂੰ ਬਹਾਦਰ ਹੈ। ਔਰ ਮੈਂ ਫੀਲ ਕੀਤਾ ਜੀ ਆਪਣੇ ਅੰਦਰ ਉਹ ਸਟਰੈਂਥ ਆਂਦੀ ਹੈ। ਜੋ ਬਚਨ ਉਹਨਾਂ ਨੇ ਕਰ ਦਿੱਤੇ, ਬਸ ਸਾਧ ਬਚਨ ਅਟਲਾ ਦਾ। ਇੰਨਾ ਫੇਥ ਚਾਹੀਦਾ ਇਸ ਮਾਰਗ ਤੇ ਕਿ ਇੱਕ ਇੱਕ ਕਰਕੇ ਜਿਹਨ ਕਹਿੰਦੇ ਇੰਨੀ ਸੰਭਾਲ ਜਿੰਨੀ ਸਾਡੀ ਸੰਤ ਸਾਡੀ ਸੰਭਾਲ ਕਰਦੇ ਨੇ ਨਾ, ਦੁਨੀਆ 'ਚ ਕੋਈ ਸੰਭਾਲ ਨਹੀਂ ਸਾਡੀ ਕਰ ਸਕਦਾ। ਕੋਈ ਜੀਵਨ ਸਾਥੀ ਇਸ ਤਰ੍ਹਾਂ ਦੇ ਨਹੀਂ, ਨਾ ਮਾਂ ਪਿਓ ਹੈਗੇ ਨੇ ਜੀ, ਨਾ ਹਸਬੈਂਡ ਵਾਈਫ ਦਾ ਲੈ ਲਓ, ਨਾ ਬੱਚਿਆਂ ਦਾ ਕਹਿ ਲਓ। ਪਹਿਲੇ ਵੀ ਅਸੀਂ ਪਾਠ ਪੂਜਾ ਕਰਦੇ ਸਾਂ, ਪਰ ਸਾਨੂੰ ਪਾਠ ਪੂਜਾ ਕਰਨ ਦੀ ਵਿਧੀ ਤਰੀਕਾ ਉਹ ਬਾਬਾ ਜੀ ਨੇ ਸਿਖਾਇਆ। ਕਿਸ ਤਰ੍ਹਾਂ
ਕਰਨਾ, ਪਾਠ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਜਾਪ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਸਿਮਰਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਇੱਕ ਇੱਕ ਸਵਾਸ ਕਿਸ ਤਰ੍ਹਾਂ ਸੰਭਾਲਣਾ ਚਾਹੀਦਾ ਹੈ, ਇਹ ਬਾਬਾ ਜੀ ਤੋਂ ਸਿੱਖਿਆ। ਔਰ ਹੁਣ ਉਹਨਾਂ ਦੀ ਸਿੱਖਿਆ ਦੇ ਅਨੁਸਾਰ ਕੋਸ਼ਿਸ਼ ਕਰ ਰਿਹਾ ਹੈ ਦਾਸ ਕਿ ਉਸ ਤਰ੍ਹਾਂ ਚੱਲ ਸਕੇ। ਫਿਰ ਵੀ ਕਈ ਤਰੁੱਟੀਆਂ ਰਹਿ ਜਾਂਦੀਆਂ ਹਨ ਔਰ ਇਸੇ ਤਰ੍ਹਾਂ ਅੱਗੇ ਵੀ ਦਾਸ ਪ੍ਰਾਰਥਨਾ ਕਰਦਾ ਹੈ, ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਹੈ ਕਿ ਇਸੇ ਤਰ੍ਹਾਂ ਇਸ ਰਾਸਤੇ ਤੇ ਚੱਲ ਸਕੇ ਔਰ ਆਪਣਾ ਕਾਰਜ ਸਫਲ ਕਰ। ਸੰਤ ਸਰਣ ਜੋ ਜਨ ਭਰੈ ਸੋ ਜਾਣੇ ਉਤਰਨ ਹਾਰ संत की निंदा नानका बोर बोर होता। अगर अपना उद्धार करना चाहता है तो फिर तो तू संत के पास जा। जो प्रेम कर रहा है गुरु नानक ने उसकी उस्तत कर दी। जब मेरी सूरत ऊंची होगी तो बस जीवन अपने आप ऊपर चलता चला जाएगा। जब मेरी विचार ऊंची होगी तो नेचुरल है, जब मेरे अंदर प्रेम होगा नेचुरल है, मैं प्रेम का स्वरूप बन जाऊंगा तो नेचुरल कोई भी शरीर बैठेगा उसको प्रेम मिलेगा मिलेगा। ऐसा जीवन मैंने बनाना है। जेकर मेरे जीवन में क्वेश्चन है तो मैं दूसरों के जीवन में क्वेश्चन ढूंढूंगा। मेरे जीवन में प्रेम नहीं है तो नेचुरल मैं कड़वा हूँ तो मैं सबको ही कड़वा ही लगूंगा और कड़वा ही बोलूँगा सबके साथ, मेरा जीवन कड़वा ही रहेगा। मैं परहेज करता हूँ कड़वा बोलने से। क्यों? क्योंकि मेरे को मिठास में बनना है। मैंने प्रेम की मिठास भरनी है अपने अंदर। जो आप इतने शरीर बैठ रहे हैं, हो शरीर मिलते, वो किस लिए बैठ रहे हैं मेरे साथ? क्योंकि वो प्रेम लेने आए हैं, वो प्यार लेने आए हैं। ये प्रेम ऐसा है जो जिसकी व्याख्यान नहीं की सकती। ये प्रेम ऐसा है, यही प्रेम आपको परम आत्मा बनाती है। यही आपका आत्मा को परम आत्मा, आपकी सोच को भी परम बनाती है। जिसको ये कहते हैं परम वीर, परम गत, ये सब कुछ ये कहाँ से मिलती है? जब प्रेम की लहर आपके अंदर होगी। सूरवीरता कहाँ से प्रकट होगी? जब आपके अंदर प्रेम भी होगा फिर ये वीर रस प्रकट होगा। ਮਨ ਨੂੰ ਕਿਸ ਤਰ੍ਹਾਂ ਮੇਨ ਉਹ ਵਾਈਟਲ ਐਲੀਮੈਂਟ ਭਗਤੀ ਦਾ ਹੈ ਉਹ ਰਿਅਲਾਈਜ਼ ਕਰਕੇ ਮਨ ਨੂੰ ਨਾਲ ਰੱਖਦੇ ਹੋਏ ਪ੍ਰੇਮ ਦੇ ਵਿੱਚ ਇਹ ਚੀਜ਼ ਕਰਨੀ ਹੈ। ਇਹ ਸਿੱਖਿਆ ਸਿਰਫ ਸੰਤਾਂ ਕੋਲੋਂ ਮਿਲਦੀ ਹੈ ਜੀ। ਉਹ ਜੀ ਦਾਨ ਦਿੰਦੇ ਨੇ, ਹਿਰਦਿਓਂ ਆਪਣਾ ਪ੍ਰੇਮ ਕੱਢ ਕੇ ਦਿੰਦੇ ਨੇ ਤਾਂ ਸਾਨੂੰ ਪ੍ਰੇਮ ਮਿਲਦਾ ਜੀ। ਅਸੀਂ ਨਹੀਂ ਪ੍ਰੇਮ ਕਰਦੇ, ਉਹ ਸਾਡੀ ਚੋਲੀ ਪ੍ਰੇਮ ਪਾਉਂਦੇ ਨੇ। ਫਿਰ ਉਹੀ ਪ੍ਰੇਮ ਜਾਗਰਤ ਅਵਸਥਾ ਅੰਦਰ ਆਉਂਦਾ, ਉਹੀ ਪ੍ਰੇਮ ਫੈਲਦਾ। ਇੱਕ ਦੀਆ ਆਪਣੀ ਉਹ ਦੀਏ ਵਿੱਚ ਉਹ ਜੋਤ ਜਿਹੜੀ ਹੁੰਦੀ ਉਹ ਬੁਝੇ ਹੋਏ ਦੀਏ ਨੂੰ ਆਪਣੀ ਉਹ ਲੌ ਦਿੰਦੇ ਨੇ ਤਾਂ ਦੁਆ ਜਿਹੜਾ ਦੀਆ ਉਹ ਜਗਦਾ। ਆਪਣਾ ਪਿਆਰ ਦਿੰਦੇ ਨੇ, ਆਪਣੀ ਭਗਤੀ ਕੱਢ ਕੇ ਅੰਦਰ ਕਹਿੰਦੇ ਜਿਗਰ ਦਾ ਟੁਕੜਾ ਆਪਣਾ ਕਲੇਜਾ ਕੱਢ ਕੇ ਦਿੰਦੇ ਨੇ ਸਾਨੂੰ, ਤਾਂ ਹੁੰਦੀ ਭਗਤੀ। ਇਸ ਤਰ੍ਹਾਂ ਨਹੀਂ। ਭਗਤੀ ਬਗੈਰ ਸੰਤਾਂ ਤੋਂ ਇੱਕੋ ਗੱਲ ਇੰਪੋਸੀਬਲ ਹੈ, ਨਹੀਂ ਹੋ ਸਕਦੀ। ਅਸੀਂ ਠੱਠ ਭਾਗਾ ਕਰਦੇ ਹਾਂ, ਸਾਨੂੰ ਪਤਾ ਹੀ ਨਹੀਂ ਭਗਤੀ ਕੀ ਹੈ। ਜਿਨ੍ਹਾਂ ਨੂੰ ਕਹਿੰਦੇ ਨਾ ਜਿਹੜੇ ਆਪ ਇਸ ਮਾਰਗ ਤੇ ਚੱਲੇ ਨੇ ਉਹ ਤੁਹਾਨੂੰ ਦੱਸਣਗੇ ਕਿਵੇਂ ਚੱਲਣਾ ਹੈ। ਕਿਸੇ ਨੇ ਸਾਡੇ ਮਹਾਂਪੁਰਸ਼ਾਂ ਕੋਲ ਪੁੱਛਿਆ ਸੀ, ਬਾਬਾ ਜੀ ਜਦੋਂ ਪਰਮਾਤਮਾ ਗੁਰੂ ਮਿਹਰਬਾਨ ਹੋ ਜਾਂਦਾ ਕੀ ਮਿਲਦਾ ਹੈ? ਧਨ, ਸੁਖ, ਸ਼ਾਂਤੀ ਜਾਂ ਹੋਰ ਮਾਣ ਕੀ ਮਿਲਦਾ ਹੈ? ਨਹੀਂ ਨਹੀਂ ਨਹੀਂ। ਜਦੋਂ ਗੁਰੂ ਖੁਸ਼ ਹੋ ਜਾਂਦਾ ਨਾ, ਸੇਵਕ ਤੇ ਟੁੱਟ ਪੈਂਦਾ ਨਾ, ਤਾਂ ਗੁਰੂ ਉਹਨੂੰ ਸੰਗਤ ਦਾ ਮਿਲਾਪ ਕਰਾ ਦਿੰਦਾ ਹੈ। ਉਹ ਸੰਗਤ 'ਚ ਬੈਠਣਾ ਸ਼ੁਰੂ ਕਰ ਦਿੰਦਾ ਹੈ। ਸੰਗਤ 'ਚ ਬੈਠਣਾ, ਨਾਮ ਸਿਮਰਨ ਕਰੇਗਾ, ਉਹਨੂੰ ਚੱਜ ਵਿਚਾਰ ਆਣਗੇ, ਉਹਦੀ ਨੀਅਤ ਸ਼ੁੱਧ ਹੋ ਜਾਏਗੀ। ਜਦੋਂ ਨੀਅਤ ਸ਼ੁੱਧ ਹੋ ਜਾਏਗੀ, ਸੰਗਤ 'ਚ ਸਿਮਰਨ ਕਰਨਾ ਸ਼ੁਰੂ ਕਰ ਦੇਗਾ, ਸੇਵਾ ਕਰਨੀ ਸ਼ੁਰੂ ਕਰ ਦੇਗਾ। ਫਿਰ ਉਹਦੇ ਘਰ ਸੁਖ ਵੀ, ਸ਼ਾਂਤੀ ਵੀ, ਫਿਰ ਮਾਇਆ ਪਿੱਛੇ ਲੱਗ ਚਲੀ। ऐसी सेवक सेवा करे, कैसी सेवा? जिसका जियो तिसे आगे धरे। जब जियो आप आगे रख दोगे, अपना जीव आगे रख दोगे, तो आप परमात्मा के लाडले बन जाओगे। उस परमात्मा के आप लाडले बन जाओगे, उस परम ज्योत के आप लाडले बन जाओगे। जब लाडले बन गए तो आपका फिर वो अवस्था बन जाएगी, जो जो मांगे ठाकुर अपने ते सोई सोई दे। ऐसी अवस्था बन जाएगी। नानक दास मुक्ते जो बोले इया हुआ सच। जो आप बोलोगे पत्थर की लकीर बन जाएगी। हाँ, मेरा मन है ही नहीं मेरे को। मेरा मन संतां दे चरणा च है या गुरु ग्रंथ साहब जी के चरणा च है। मेरा मन मेरा है ही नहीं। इस वास्ते मैं अपने मन के बारे च कुछ कह नहीं सकता। जो मैनू हुक्म मिलता है
ਅਰਦਾਸ ਹੋਈ ਕਰਦਾ ਹੈ, ਬਾਬਾ ਜੀ ਬੈਠੇ ਨੇ, ਇਹਨਾਂ ਦਾ ਸੇਵਕ ਆ, ਹੋਰ ਸੰਤਾਂ ਦੇ ਸੇਵਕ ਆ, ਜੋ ਫਰਮਾਨ ਮਿਲ ਜਾਵੇ, ਜੋ ਇੱਕ ਵਾਰੀ ਹੁਕਮ ਕਰ ਦੇਣ, ਉਹੀ ਮੰਨਣਾ ਹੈ। ਆਪਣਾ ਮਨ ਹੈ ਨਹੀਂ, ਉਹ ਗੁਰੂ ਦੇ ਚਰਨਾਂ 'ਚ ਅਰਪਿਤ ਹੋ ਗਿਆ। ਮੈਂ ਆਪਣੇ ਮਨ ਨਾਲ ਕੁਝ ਦਾਸ ਕਰਦਾ ਵੀ ਨਹੀਂ, ਔਰ ਐਸੀ ਅਰਦਾਸ ਹੈ ਕਿ ਗੁਰੂ ਦੇ ਚਰਨਾਂ 'ਚ ਕਿ ਆਪਣੇ ਮਨ ਨਾਲ ਕੁਝ ਕਰਵਾਈ ਵੀ ਨਹੀਂ। ਐਸੀ ਮਾਤੀ ਨਾ ਬਖਸ਼ਣਾ ਕਿ ਮੈਂ ਆਪਣੇ ਮਨ ਨਾਲ ਕੋਈ ਫੈਸਲਾ ਕਰਾਂ। ਜੋ ਗੁਰੂ ਹੁਕਮ ਕਰਨਗੇ, जो संत हुक्म करेंगे, जब तू उसके प्रेम में डूब जाएगा तो क्या है, अपना भाव खत्म हो जाएगा। जब अपना भाव खत्म हो गया, प्रेम वही कर सकता है, प्रेम वही ले सकता है जिसने अपना भाव खत्म कर रखा है। क्यों संत रात दिन सेवा कर रहे हैं, क्यों नाम जप रहे हैं? क्योंकि वो उसका बन रहे हैं। जो रात दिन जैसा भी आप देख लो, अब एक लोहार है, लोहे का काम कर रहा है तो उसको हम दूर से कहते हैं ये लोहार है। कोई कुम्हार है, मटके बना रहा होगा, उसको दूर से देख के कह देंगे ये कुम्हार है। कोई सुनारा होगा, उसको देखोगे तो सोने का काम कर रहे हैं, ये सुनारा है। इसी तरह कोई संत बैठा हो, राम का नाम जप रहा होगा, ये संत है। क्योंकि संत ना ईश्वर ਦੇ ਦਰਬਾਰ ਹਨ। ਜਿਸ ਤਰ੍ਹਾਂ ਅਫਸਰ ਨੂੰ ਮਿਲਣ ਜਾਈਏ ਨਾ ਤੇ ਬਾਹਰ ਉਹਨਾਂ ਦਾ ਦਰਬਾਰ ਬੈਠਾ ਹੁੰਦਾ ਹੈ, ਉਹਨੂੰ ਸਾਹਿਬ ਸੇ ਮਿਲਣਾ ਹੈ, ਉਹ ਕਹਿੰਦਾ ਹੈ ਠਹਿਰੋ ਪੁੱਛ ਕੇ ਆਤਾ ਹੂੰ। ਇਸ ਤਰ੍ਹਾਂ ਹੀ ਸੰਤ ਲੋਕ ਅਕਾਲ ਪੁਰਖ ਦੇ ਦਰਬਾਰੀ ਹਨ। ਸਾਡੇ ਮਸਤਕ ਤੇ ਮੋਹਰ ਲਾ ਦਿੰਦੇ ਹਨ ਕਿ ਇਹ ਸੇਵੀ ਹੈ, ਇਹ ਨਾਮ ਜਪਦਾ ਹੈ, ਇਹਨੇ ਸੇਵਾ ਕੀਤੀ ਹੈ, ਇਹਨੇ ਸੰਗਤ ਕੀਤੀ ਹੈ। ਬਿਨ ਭਾਗਾ ਸਤ ਸੰਗ ਨਾ ਲੱਭੇ। ਸਾਡੇ ਅੱਛੇ ਕਰਮ ਹਨ, ਲੇਕਿਨ ਸੰਤਾਂ ਨੇ ਮੋੜਿਆ ਸਾਨੂੰ। ਤੁਲਸੀਦਾਸ ਜੀ ਨੇ ਵੀ ਫਰਮਾਇਆ ਹੈ ਹਨੂਮਾਨ ਜੀ ਦੇ ਬਾਰੇ 'ਚ, ਰਾਮ ਦੁਆਰੇ ਤੁਮ ਰਖਵਾਰੇ, ਹੋਤ ਨਾ ਆਗਿਆ ਬਿਨ ਪੈਸਾਰੇ। ਰਾਮ ਦੇ ਦੁਆਰੇ ਦੇ ਹਨੂਮਾਨ ਜੀ ਤੁਸੀਂ ਦਰਬਾਰ ਹੋ, ਤੇਰੀ ਆਗਿਆ ਦੇ ਬਗੈਰ ਕੋਈ ਪਸਾਰਾ ਨਹੀਂ ਹੋ ਸਕਦਾ। इसी तरह संत ने, हनुमान जी भी संत सन, ये भी संत ने। भाई परम भुलाए, जिस तू देवे तिसे बुझाई, सतगुर मिले तसे सजाई। किसों पूजो दूजा नदर न आई, एक पाथर कीजे पाओ, दूजे पाथर तरिए पाओ। जे ओ देओ ता ओ भी देवा, कह नाम देओ हम हर की सेवा। गुजरी महला ਮੇਰੇ ਵਾਸਤੇ ਤਾਂ ਜੀ ਸਾਰੇ ਕਹਿੰਦੇ ਨੇ ਕਿ ਸੰਤ ਇਹ ਹੈ ਨੇ, ਉਹ ਹੈ ਨੇ, ਮਤਲਬ ਅਲੱਗ-ਅਲੱਗ ਉਹਨਾਂ ਨੂੰ ਉਹ ਦਿੰਦੇ ਨੇ ਕਿ ਵੀ ਮੇਰੇ ਹਿਸਾਬ ਨਾਲ ਸੰਤ। ਮੇਰੇ ਹਿਸਾਬ ਨਾਲ ਤਾਂ ਜੀ ਸੰਤ ਰਾਮ ਹੈ ਇੱਕੋ। ਗੁਰੂ ਨੇ ਜੇ ਸਾਨੂੰ ਪਿਆਰ ਕਰਨਾ ਹੋਏ ਨਾ, ਨਿਰਗੁਣ ਰੂਪ ਤੋਂ ਜਦੋਂ ਸਰਗੁਣ ਰੂਪ ਵਿੱਚ ਆਉਂਦੇ ਨੇ ਨਾ, ਸੰਤਾਂ ਦੇ ਰੂਪ ਵਿੱਚ ਆਉਂਦੇ ਨੇ। ਅਕਾਲ ਪੁਰਖ ਦਾ ਗੁਰੂ ਦਾ ਪਿਆਰ ਮਿਲ ਰਿਹਾ, ਸੰਤਾਂ ਦੇ ਥਰੂ ਮਿਲ ਰਿਹਾ। ਤੁਹਾਨੂੰ ਸਵਾਰ ਰਹੇ ਨੇ ਤਾਂ ਸੰਤ ਸਵਾਰ ਰਹੇ ਨੇ, ਚਲਾ ਰਹੇ ਨੇ ਤਾਂ ਉਹ ਚਲਾ ਰਹੇ ਨੇ। हमरे बस किछ नहीं। जिन्ना प्रणाम करना, जिन्ना उन्हां दे चरनां ते मैं प्रेम अर्पित कर सकां, उन्ना घट है जी। ਇਹ ਅਸੀਂ ਸਮਝ ਲੈ ਲਈਏ ਤੇ ਦੁਨੀਆ ਵਿੱਚ ਕਦੇ ਵੈਰਤਾ ਦੇ ਕਾਰਨ ਜਿਹੜੇ ਝਗੜੇ ਹੁੰਦੇ ਨੇ, ਇਹ ਸਾਰੇ ਮੁੱਕ ਜਾਣਗੇ ਔਰ ਸਾਰੀ ਜਗ੍ਹਾ ਪ੍ਰੇਮ ਹੀ ਪ੍ਰੇਮ ਹੋਏਗਾ। ਔਰ ਜਿਸ ਵੇਲੇ ਪ੍ਰੇਮ ਹੋਏਗਾ ਤਾਂ ਨੈਚੁਰਲ ਹੈ ਆਪ ਜੀ ਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ। परमात्मा सतगुरु जो है, निरंकार जो है, कण कण विच वसिया कहते हैं, लेकिन देखा नहीं है। देखा तभी नहीं है क्योंकि प्रेम हमारे अंदर है नहीं। प्रेम कोई बंधन विच नहीं है, प्रेम कोई बंधन विच नहीं है। प्रेम जेड़ा है ये असी कहिए कि मैं अपने परिवार नाल प्रेम करदा, बाहर कोई इंसान बैठा उहदे नाल मैं प्रेम नहीं करदा, तो ये गल गलत है। इसलिए प्रेम का अंश तुहाडे अंदर होएगा, तुहाडे अंदर प्रेम प्रगट होएगा तो नैचुरल है आप सब दे अंदरों प्रेम लभोगे। ਜਿਹੜੀਆਂ ਅੱਖਾਂ ਪ੍ਰੇਮ ਨਾਲ ਭਰ ਜਾਣ, ਉਹ ਨੈਚੁਰਲ ਹੈ, ਉਹ ਸਭ ਨੂੰ ਪ੍ਰੇਮ ਨਾਲ ਹੀ ਢੂੰਡੇਗੀ। ਤੇ ਬਸ ਸਾਡੇ ਅੰਦਰ ਪ੍ਰੇਮ ਆਉਣਾ ਚਾਹੀਦਾ ਹੈ। ਪ੍ਰੇਮ ਹੋਏਗਾ ਤੇ ਨਿਰਵੈਰਤਾ ਰਹੇਗੀ, ਸਾਰੇ ਵੈਰ ਖਤਮ ਹੋ ਜਾਣਗੇ, ਸਾਰੇ ਲੜਾਈ ਝਗੜੇ ਖਤਮ ਹੋ ਜਾਣਗੇ। ਤੇ ਬਸ ਇਹੀ ਜੀਵਨ ਦਾ ਲਕਸ਼ ਹੈ ਔਰ ਇਹੀ ਮਹਾਂਪੁਰਖ ਸਾਨੂੰ ਸਮਝਾਉਂਦੇ ਨੇ, ਇਹੀ ਵੇਦ ਸ਼ਾਸਤਰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ। ਅਸੀਂ ਇਸ ਨੂੰ ਆਪਣੇ ਜੀਵਨ ਵਿੱਚ ਢਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। भाग साध संग पायो, बड़ भाग साध संग पायो, बड़ भाग साध संग पायो, साध संग पायो, साध संग पायो।
ਬੜ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ ਸਾਧੂ ਸੰਗ ਕਰੋ ਸਭ ਕੋਏ ਸਦਾ ਕਲਿਆਣ ਫਿਰ ਦੁਖ ਨ ਹੋਏ।